अपना फोकस की आ कि तीन जड़े आ ये कानून गंदे काले कानून जड़े आ ये रद्द होण विच अपने बहुत इम्तिहान होणगे और ये इम्तिहान हो रहे आ ये सारे अपने इम्तिहान अपने भटकाया जा रहा एक जरा है अजीब तरीके का जुलम हो रहा वह भी अपने अन्नदाता से जरा अपन रोटी देता है वो गल नहीं सुनते पे आप फसल की दी किसान दियाँ पर फसल के बारे बोलने तो किसानों हक नहीं है कारपोरेट घराने साडे लिए आ डिसाइड करे ये तो जुलम होर की हो सकता है पसीना अपना एक करता है फसलों के इन्नी धुप के इन्नी ठंड के कारपोरेट घराने वो कौन होंगे बी कौन होंगे वो शहीदियां दी अच्छ शहीदियां हो रही इतने रोज कोई ना कोई बजुर्ग कोई ना कोई मरदा आ कादे करके नौजवानों के भविख वास्ते कादे करके जी आने वाली जनरेशन ताकि उन्होंने घरों ना कढ दिता जाए क्योंकि जो जमीन नहीं रही होंद नहीं रहनी न्यूज चैनल देख रहे सारे दर्शकों का स्वागत है। जो गल करिए किसानों के धरने से तो छोटे तो लेके बड़ा इंसान इत्थे आ रहा है तो कलाकारों के हर कलाकार अपनी अपनी हाजिरी जी इस धरने ला रहा है तो फिल्मी एक्टर तो अदाकार जपजी खैरा जी साढ़े नाल ने मैडम तुम कई बार धरने आए हो किमें लग रहा कि किस वल जा रहा अपना धरना जित वल जा रहा हूँ। हाँ जी मैं कई बार आ चुकी हाँ पहले दिन तो नाल जुड़े हाँ और एंड तक नाल जुड़े रहांगे जब तक हक नहीं मिलते इदा ही साथ जड़ा मेरा हमेशा बनिया रहूगा क्योंकि मैं किसान की धी हाँ और ये फर्ज तो चलो सी एक पंजाब की धी होने के नाते भी मेरे फर्ज सीगे ठीक है बट अज जो संघर्ष चल रहा है ये सारियां इस तरह यूनिटी बनाई रखने की लोड़ हैगी एंड जी यूनिटी है जिदा तुम पूछ रहे हो भी की डिफरेंट दिख रहा वो यही है कि आप होर स्ट्रोंग होंगे जा रहे हैं अपने इरादे के होर पक्के होंगे जा रहे हैं कि इतों हिलण वाले नहीं है ये खैर आप इरादा पहले दिन तो करके आए थे जो अपना सारा राशन पानी आया सारे पता लगा भी यहाँ लंबे समय लिए आए हैं सानू भी पता लगता सी भी केंद्र सरकार इन्नी जल्दी तो मनण वाली नहीं आ पर असी भी पूरे स्ट्रोंग और डट के इस लड़ाई का जड़ा जड़ा सामना असी करांगे जब तक हक नहीं मिलता। एक पासे केंद्र किसानों नाल मीटिंग कर रही है दूजे पासे जे गल करिए हरप चीमा कनवर गरेवाल थोड़े वर्गे कलाकार ते नाल ही जथेबंदियां दे अकाउंट फलोलर ही कहिंदे फंड बहुत आ रहे बाहरों पाकिस्तान तो फॉरन तो चाइना तो किवें देखदे हो कि यह भी दोहरी नीति दे नाल चल रही है सरकार ये सरकार कह रही है तो फंड तो आएगा ही साढ़े NRI किन्ने बाहर गए हुए हैं उन्होंने जो पता लगता कि इन्ना तशद्दुद हो रहा इन्ना पहला भी इतिहास के साढ़े नाल की कुछ होया और अज उही चीज़ साढ़े नाल दोहराई जा रही है तो क्यों नहीं मदद करनगे वो मदद तो करनगे सरकार के ही भड़काए हुए हैं कांग्रेस के आम आदमी भड़काए हुए बैठे ने कहिंदा कि बार बार कहिंदा इन्हां दे धरने नूं कहिंदा वो सब तो वड्डी सहायता वो कर रहे हैं सब तो वड्डी सहायता कौन कर रहे हैं कर रही है नाल पार्टी ये तो मुद्दे नूं भड़काउण दीआं गल्लां है जी कभी अतवादी कह देंदे आ कभी विच पार्टियां लै आउंदे आ कभी विच कंगड़ा लै आउंदे आ अपना मुद्दा की आ अपना मुद्दा आ अपने हक लैना इन्हां विषयां ते गल ना ही की जाए तो चंगा है क्योंकि ये कढ़न पाउण नूं कुछ नहीं आ कढ़न पाउण नूं सिर्फ इस गल च आ वी साडे नाल फार्मर्स की गल की जाए साडे नाल तीन ऑर्डीनेंस जिहड़े हैगे ने उहनां नूं वापस लैण की गल की जाए तो फिर थोड़े नाल असीं गल करांगे। हुण जिवें हुण खालसा साइड ते इल्जाम लग रहे ने बार बार जे गल करिए खालसा साइड ने ईरान दे विच वी फॉरन दे विच वी हर जगह जिथे ही भीड़ पई है उत्थे जाके अपना योगदान पाया ला कौन रहा वैसे ये मीडिया ला नेशनल मीडिया ये उन्होंने मीडिया ला रहा ओके क्योंकि मैं जदों दी आई हां जिन्नियां हुण तक इंटरव्यूज दित्तियां अपने ते जी आ इल्जाम लग रहा रवि खालसा जी ते आ लग रहा कंगना आ गई विच पायल रघोती आ गई खालिस्तान हुण अतवादी हुणे कोई कह के जदों दे आई हां मतलब यही मीडिया वाले क्वेश्चंस पुछ रहे आ इल्जाम लग रहे इन्हां बारे की अपना ये मुद्दा है ही नहीं गा उन्होंने मैं पहले दिन कहा सी आण के मैं क्या अपने इल्जाम लगन के आपां नूं भटकाया जाऊगा आपां सबर संतोख दे नाल काम लेना आ क्योंकि अपना फोकस की आ कि तीन जड़े आ ये कानून गंदे काले कानून जड़े आ ये रद्द होण विच अपने बहुत इम्तिहान होणगे और ये इम्तिहान हो रहे आ
ਇਹ ਸਾਰੇ ਆਪਣੇ ਇਮਤਿਹਾਨ ਆਪਣਾ ਭਟਕਾਇਆ ਜਾ ਰਿਹਾ ਆਪਾਂ ਭਟਕਣਾ ਨਹੀਂ ਆ ਇਹਨਾਂ ਮੁੱਦਿਆਂ 'ਤੇ ਗੱਲ ਨਾ ਕਰੀਏ ਸੱਚਾਈ ਤੁਹਾਨੂੰ ਵੀ ਪਤਾ ਆ ਸੱਚਾਈ ਆਪਾਂ ਨੂੰ ਵੀ ਪਤਾ ਆ ਠੀਕ ਆ ਸੋ ਗਲਤ ਜਿਹੜੀ ਹੈ ਨਿਊਜ਼ ਜਿਹੜੀ ਉਹ ਫੈਲਾ ਰਹੇ ਨੇ ਉਹਦਾ ਬਾਈਕਾਟ ਕੀਤਾ ਜਾਵੇ ਅਤੇ ਪੋਹ ਦੀਆਂ ਰਾਤਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਪਾਂ ਮਨਾਉਣ ਜਾਂਦੇ ਸੀ ਫਤਿਹਗੜ੍ਹ ਸਾਹਿਬ ਅਤੇ ਪੋਹ ਦਾ ਹੀ ਮਹੀਨਾ ਚੱਲ ਰਿਹਾ ਜਿਸ ਦੇ ਵਿੱਚ ਕਿ ਸਾਡੇ ਨੌਜਵਾਨ ਮਾਵਾਂ ਭੈਣਾਂ ਤੁਸੀਂ ਵੀ ਆਇਓ ਕਿ ਲੱਗਦਾ ਇੱਕ ਇਤਿਹਾਸ ਹੋਰ ਲਿਖਿਆ ਜਾ ਰਿਹਾ ਕਿਉਂਕਿ ਪਹਿਲਾਂ ਜਿਹੜੇ ਲੋਕ ਸ਼ੰਕਾ ਕਰਦੇ ਸਾਡੇ ਇਤਿਹਾਸ 'ਤੇ ਕਹਿੰਦੇ ਕਿ ਨਹੀਂ ਨਹੀਂ ਇੱਦਾਂ ਇੰਨੇ ਤਕੜੇ ਯੋਧੇ ਹੋਏ ਨਹੀਂ ਹੋਣੇ ਪਰ ਹੁਣ ਲੱਗਦਾ ਇੱਕ ਯੋਧਿਆਂ ਨੇ ਦੱਸਤਾ ਕਿ ਇੱਦਾਂ ਦੇ ਵੀ ਸਿੰਘ ਸੀ ਜਦੋਂ ਹੁਣ ਨਵਾਂ ਇਤਿਹਾਸ ਹੀ ਰਚਿਆ ਜਾ ਰਿਹਾ ਬਿਲਕੁਲ ਇਹ ਤਾਂ ਇੱਕ ਮਾਡਰਨ ਜ਼ਮਾਨੇ ਦੇ ਵਿੱਚ ਇੱਕ ਜਿਹੜਾ ਹੈ ਅਜੀਬ ਤਰੀਕੇ ਦਾ ਜ਼ੁਲਮ ਹੋ ਰਿਹਾ ਉਹ ਵੀ ਆਪਣੇ ਅੰਨਦਾਤਾ 'ਤੇ ਜਿਹੜਾ ਆਪਾਂ ਨੂੰ ਰੋਟੀ ਦਿੰਦਾ ਹੈ ਉਹਦੀ ਗੱਲ ਨਹੀਂ ਸੁਣਦੇ ਪਏ ਆਪਾਂ ਫਸਲਾਂ ਕਿਹਦੀਆਂ ਕਿਸਾਨਾਂ ਦੀਆਂ ਔਰ ਫਸਲਾਂ ਦੇ ਬਾਰੇ ਬੋਲਣ ਤਾਂ ਕਿਸਾਨਾਂ ਨੂੰ ਹੱਕ ਨਹੀਂ ਹੈਗਾ ਕਾਰਪੋਰੇਟ ਘਰਾਣੇ ਸਾਡੇ ਲਈ ਆਣ ਕੇ ਡਿਸਾਈਡ ਕਰਨਗੇ ਇਹ ਇਹ ਤੋਂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ ਆ ਠੀਕ ਆ ਨਾ ਜਿਹੜਾ ਬੰਦਾ ਖੂਨ ਪਸੀਨਾ ਆਪਣਾ ਇੱਕ ਕਰਦਾ ਆ ਫਸਲਾਂ ਦੇ ਵਿੱਚ ਇੰਨੀ ਧੁੱਪ ਦੇ ਵਿੱਚ ਇੰਨੀ ਠੰਡ ਦੇ ਵਿੱਚ ਆਈ ਮੀਨ ਉਹਨਾਂ ਨੂੰ ਹੱਕ ਨਹੀਂ ਹੈਗਾ ਇਸ ਬਾਰੇ ਬੋਲਣ ਦਾ ਅਤੇ ਕਾਰਪੋਰੇਟ ਘਰਾਣਿਆਂ ਨੂੰ ਹੈਗਾ ਉਹ ਕੌਣ ਹੁੰਦੇ ਆ ਬਈ ਕੌਣ ਹੁੰਦੇ ਉਹ ਕਿਉਂ ਕਰਨਗੇ ਤਾਂ ਹੀ ਤਾਂ ਅੱਜ ਇੱਥੇ ਬੈਠੇ ਹਾਂ ਕਿ ਅਸੀਂ ਡਿਸਾਈਡ ਕਰਾਂਗੇ ਠੀਕ ਆ ਨਾ ਸੋ ਬਿਲਕੁਲ ਇਤਿਹਾਸ ਜਿਹੜਾ ਵਾ ਇੱਕ ਇਹ ਜਿਹੜਾ ਇੱਕ ਤਰੀਕੇ ਨਾਲ ਜਿਹੜਾ ਸੁਣਦੇ ਹੁੰਦੇ ਸੀਗੇ ਅਸੀਂ ਦਾਦੀਆਂ ਤੋਂ ਸਾਖੀਆਂ ਸੁਣਨੀਆਂ ਕਹਾਣੀਆਂ ਸੁਣਨੀਆਂ ਕਿ ਸਾਡੀ ਕੌਮ ਦੇ ਕਿੰਨੇ ਯੋਧੇ ਨੇ ਕਿੰਨੇ ਸੂਰਮੇ ਨੇ ਜਿਨ੍ਹਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ ਅੱਜ ਸ਼ਹੀਦੀਆਂ ਹੋ ਰਹੀਆਂ ਨੇ ਇੱਥੇ ਰੋਜ਼ ਕੋਈ ਨਾ ਕੋਈ ਬਜ਼ੁਰਗ ਕੋਈ ਨਾ ਕੋਈ ਮਰਦਾ ਆ ਕਾਹਦੇ ਕਰਕੇ ਨੌਜਵਾਨਾਂ ਦੇ ਭਵਿੱਖ ਵਾਸਤੇ ਕਾਹਦੇ ਕਰਕੇ ਜਿਹੜੀ ਆਉਣ ਵਾਲੀ ਜਨਰੇਸ਼ਨ ਤਾਂ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਕੀ ਕਹਿੰਦੇ ਘਰੋਂ ਨਾ ਕੱਢ ਦਿੱਤਾ ਜਾਵੇ ਕਿਉਂਕਿ ਜੇ ਜ਼ਮੀਨ ਨਹੀਂ ਰਹੀ ਹੋਂਦ ਨਹੀਂ ਰਹਿਣੀ ਹੋਂਦ ਨਹੀਂ ਰਹੀ ਤਾਂ ਘਰ ਬਾਰ ਕਿਸੇ ਨੇ ਕੁਛ ਨਹੀਂ ਪੁੱਛਣਾ ਸੋ ਸਾਡੇ ਬਜ਼ੁਰਗ ਜਿਹੜੇ ਨੇ ਇਹ ਲੜ ਰਹੇ ਨੇ ਔਰ ਬਹੁਤ ਨੌਜਵਾਨਾਂ ਨੂੰ ਮੈਂ ਵਧਾਈ ਦੇ ਪਾਤਰ ਸਮਝਦੀ ਹਾਂ ਕਿਉਂਕਿ ਉਹਨਾਂ ਨੇ ਉਹਨਾਂ ਦੀ ਇਹ ਗੱਲ ਨੂੰ ਸਮਝਿਆ ਔਰ ਮੋਢੇ ਨਾਲ ਮੋਢਾ ਜੋੜ ਕੇ ਅੱਜ ਨੌਜਵਾਨ ਵੀ ਖੜਾ ਆ ਸੋ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਪਰਿਵਾਰ ਮਾਵਾਂ ਭੈਣਾਂ ਡਰਦੀਆਂ ਨੇ ਕਹਿੰਦੇ ਅਸੀਂ ਆਪਣੀ ਧੀਆਂ ਨੂੰ ਨਹੀਂ ਭੇਜਣਾ ਪਰ ਤੁਸੀਂ ਵੀ ਇੱਕ ਆਇਓ ਅਤੇ ਹੋਰ ਵੀ ਮਾਵਾਂ ਭੈਣਾਂ ਇੱਥੇ ਆਈਆਂ ਹੋਈਆਂ ਨੇ ਪਰ ਲੱਗਦਾ ਕਿ ਉਹਨਾਂ ਨੂੰ ਵੀ ਹੁਣ ਤੁਸੀਂ ਕੀ ਮੈਸੇਜ ਦਿਓਗੇ ਕਿ ਇਸ ਧਰਨੇ ਦੇ ਵਿੱਚ ਆ ਕੇ ਇਤਿਹਾਸਿਕ ਧਰਤੀ 'ਤੇ ਆਣ ਕੇ ਆਪਣੀ ਹਾਜ਼ਰੀ ਲਵਾਉਣੀ ਚਾਹੀਦੀ ਕਿਉਂਕਿ ਦਰਗਾਹ ਦੇ ਵਿੱਚ ਇੱਕ ਕਲਮਾਂ ਦੇ ਨਾਲ ਲਿਖਿਆ ਜਾਣਾ ਕਿ ਕੌਣ ਕੌਣ ਇਸ ਧਰਨੇ ਦੇ ਵਿੱਚ ਆਇਆ ਬਿਲਕੁਲ ਲਿਖਿਆ ਜਾਣਾ ਹਿਸਟਰੀ ਆ ਇੱਕ ਕ੍ਰੀਏਟ ਹੋ ਰਹੀ ਬਿਲਕੁਲ ਲਿਖਿਆ ਜਾਣਾ ਨੋ ਡਾਊਟ ਥੋੜ੍ਹਾ ਬੀਬੀਆਂ ਵਾਸਤੇ ਔਖਾ ਹੋਏਗਾ ਇੱਥੇ ਧੱਕਾ ਮੁੱਕੀ ਕਾਫੀ ਆ ਥੋੜ੍ਹਾ ਸੰਭਲ ਕੇ ਚੱਲਣਾ ਪੈਂਦਾ ਆ ਬਟ ਇਹ ਜੇ ਅੱਜ ਹੋ ਰਿਹਾ ਤਾਂ ਇਹ ਵਿਟਨੈਸ ਜ਼ਰੂਰ ਕਰਨਾ ਚਾਹੀਦਾ ਆਪਣੀ ਹਾਜ਼ਰੀ ਚਾਹੇ ਤੁਸੀਂ ਇੱਕ ਦਿਨ ਲਈ ਆਓ ਚਾਹੇ ਤੁਸੀਂ ਸੇਵਾ ਕਰਨ ਆਓ ਚਾਹੇ ਤੁਸੀਂ ਬੈਠਣ ਹੀ ਆਓ ਧਰਨੇ 'ਤੇ ਬਟ ਕਿਸੇ ਤਰੀਕੇ ਨਾਲ ਆਪਣਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਆ ਥੋੜ੍ਹਾ ਵੀਰਾਂ ਨੂੰ ਵੀ ਫਿਰ ਇਹ ਚੀਜ਼ ਨੂੰ ਮਾਇੰਡ 'ਚ ਰੱਖਣਾ ਚਾਹੀਦਾ ਕਿ ਚਲੋ ਜੇ ਲੇਡੀਜ਼ ਆ ਰਹੀਆਂ ਕਿਉਂਕਿ ਕਾਫੀ ਜੇ ਤੁਸੀਂ ਦੇਖਿਆ ਰਹੇ ਤਾਂ ਇੱਥੇ ਹਾਂਜੀ ਸੋ ਕੋਈ ਵੀ ਸ਼ਰਾਰਤ ਕਰ ਸਕਦਾ ਬਟ ਜੇ ਲੇਡੀਜ਼ ਇੱਦਾਂ ਆ ਰਹੀਆਂ ਤਾਂ ਉਹਦੇ ਲਈ ਆਪਾਂ ਸਪੈਸ਼ਲ ਕੋਈ ਇੱਦਾਂ ਦਾ ਬਣਾ ਸਕਦੇ ਹਾਂ ਕਿ ਅੱਜ ਲੇਡੀਜ਼ ਦਾ ਗਰੁੱਪ ਉੱਥੋਂ ਇੰਨੇ ਵਜੇ ਨਿਕਲੇਗਾ ਅਤੇ ਤੁਹਾਨੂੰ ਧਰਨੇ ਤੱਕ ਪਹੁੰਚਾਇਆ ਜਾਏਗਾ ਜਾਂ ਜਿੱਥੇ ਵੀ ਸੇਵਾ ਕਰਨੀ ਹੈ ਕੁਛ ਔਰਗਨਾਈਜ਼ ਕਰ ਸਕਦੇ ਹਾਂ ਹਾਂ ਆਪਾਂ ਔਰਗਨਾਈਜ਼ ਕਰ ਸਕਦੇ ਹਾਂ ਐਂਡ ਆਈ ਐਮ ਸ਼ੋਰ ਕਈ ਲੱਗੀਆਂ ਵੀ ਹੋਣਗੀਆਂ ਹਾਂਜੀ ਥੈਂਕ ਯੂ ਤੁਸੀਂ ਦੇਖ ਸਕਦੇ ਹੋ ਕਿ ਦੱਸ ਦਿੱਤਾ ਕਿ ਹਰ ਧੀ ਨੂੰ ਹਰ ਮਾਂ ਨੂੰ ਹਰ ਭੈਣ ਨੂੰ ਇਸ ਧਰਨੇ ਦੇ ਵਿੱਚ ਆਉਣਾ ਚਾਹੀਦਾ ਕਿਉਂਕਿ ਜਿੱਥੇ ਕਲਾਕਾਰ ਆ ਰਹੇ ਨੇ ਉੱਥੇ ਹਰ ਮਾਂ ਭੈਣ ਧੀ ਦਾ ਫਰਜ਼ ਬਣਦਾ ਕਿ ਅਸੀਂ ਇਸ ਹੁਣ ਸ਼ਹੀਦਾਂ ਦੀ ਧਰਤੀ ਕਿਹਾ ਜਾਊਗਾ ਇਸ ਧਰਤੀ ਨੂੰ ਕਿਉਂਕਿ ਕਾਫੀ ਮੌਤਾਂ ਜਿਹੜੀਆਂ ਇੱਥੇ ਹੋਈਆਂ ਨੇ ਇੱਕ ਪਾਸੇ ਸਾਡੀ ਸ਼ਹੀਦਾਂ ਦੀ ਫਤਿਹਗੜ੍ਹ ਸਾਹਿਬ ਧਰਤੀ ਹੈ ਦੂਜੇ ਪਾਸੇ ਹੁਣ ਨਵੀਂ ਧਰਤੀ ਜਿਹੜਾ ਇੱਕ ਇਤਿਹਾਸ ਦਿੱਲੀ ਦੇ ਬਾਰਡਰਾਂ 'ਤੇ ਲਿਖਿਆ ਜਾ ਰਿਹਾ ਅਤੇ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਨੌਜਵਾਨਾਂ ਮਾਵਾਂ ਭੈਣਾਂ ਦਾ ਨਾਮ ਲਿਖਿਆ ਜਾਏਗਾ ਜਦੋਂ ਵੀ ਇਤਿਹਾਸ ਦੇ ਵਿੱਚ ਗੱਲਾਂ ਹੋਣਗੀਆਂ ਤਾਂ ਅੱਜ ਦੇ ਧਰਨੇ ਵਿੱਚ ਜਿਹੜੇ ਇੱਥੇ ਪਹੁੰਚੇ ਨੇ ਪਹੁੰਚਦੇ ਨੇ ਤਾਂ ਉਹਨਾਂ ਦਾ ਹੀ ਨਾਮ ਆਉਣ ਵਾਲੇ ਇਤਿਹਾਸ 'ਚ ਲਿਖਿਆ ਜਾਏਗਾ ਤੁਹਾਡੇ ਨਾਲ ਕੈਮਰਾਮੈਨ ਕਰ ਸ਼ਰਮਾ ਦੇ ਨਾਲ ਹਰਤੇਜ ਸਿੰਘ ਤੇਜੀ ਐਚ ਐਨ 1 ਨਿਊਜ਼